धर्म हिंदू मुस्लिम सिख सारे भाईचारक सांझ आ ते पुरानी उस सांझ नूं आपां कायम भी करिए जिवें नवाब शेर मुहम्मद खान ने हादा नारा मारिया सी छोटे साहिबजादे लई। परमात्मा ने आपां नूं माण बख्शिया इन्ने काबल आपां नूं बनाया कि उहदे घर लई आपां कुछ ना कुछ कर सकीए। उहने बहुत वड्डा एहसान करिया जी साडे परिवार ते। दीदी हुण इन्हां ने पिंड दे विच गब्बे सीवसवे जगह लगभग इन्हां ने मसीत वास्ते मुसलमान भाईचारे नूं अपने जगमेल सिंह दे परिवार का बहुत दिलों धन्यवाद करदा। बाकी साडा मुस्लिम भाईचारा सारा दिलों बहुत धन्यवादी आ। जिथे एक पासे देश च कुछ लोकां वल्लों धर्म जात दे नां ते नफरत पैदा करन दी कोशिश कीती जांदी है, उत्थे ही पंजाब दा मलेरकोटला जिला कई सदियां तों हिंदू सिख अते मुस्लिम एकता दा प्रतीक रहा है, क्योंकि इत्थे कदी भी धर्म दे नां ते कदी भी कोई लड़ाई झगड़ा नहीं होया। अज असीं तुहानूं एक अजिही तस्वीर विखाउण जा रहे हां जो इन्हां दे प्यार नूं होर डूंघा अते मजबूत कर रही है। इत्थे मुस्लिम अते सिख भाईचारे दे लोक एक ही थां ते बैठ के खाणा खा रहे ने अते एक दूजे नूं प्यार वंड रहे ने। इस दे पिछे दी तस्वीर यह है कि मलेरकोटला दे पिंड जितबाल कला एक सिख परिवार ने अपनी 6 विसवे जमीन मुस्लिम भाईचारे नूं मस्जिद बनाउण लई दान कीती है। सिख परिवार दे इस शलाघाजोग उपराले मगरों मुसलमाना च खुशी दी लहर है। मस्जिद बनाउण लई अपनी 6 विसवे जमीन दान करन वाले जगमेल सिंह अते उहनां दे परिवार दा मुस्लिम भाईचारे वल्लों सन्मान कीता गया। जगमेल सिंह ने दस्सिया कि उहनां दी इह जमीन पिछले 100 साल तों खाली पई सी। उहनां ने अपने परिवार दी सहमति मंग नूं इह फैसला लिया है। जगमेल सिंह गिल्ला जी ते जगह सी जिहड़ी साडे परिवार दी तकरीबन 100 साल तों वीरानी पई सी, क्योंकि हौली हौली जिवें परिवार च वाधा होया गया अगे घर मकान बना लिया, उस तों बाद बाहर जाके असीं कोठियां बना लईआं। ते इह पिछे जे इत्थों मुस्लिम भाईचारे ने एफर्ट करिया कोई जगह खरीदण दा, ते उत्थे कुछ बंदिआं ने कहा भी नहीं जी माइक ते जिवें गुरुद्वारा साहब नेड़े मंदिर तों झिड़कदे ने भी रौला पऊगा। तो मेरे मन च ख्याल आया ते मैं अपने फादर चाचे ताए नाल शेयर करी भी जिहड़ी अपनी जगह पई आ इह बिल्कुल पिंड दे सेंटर च पई आ। पहलां भी तकरीबन मेरी 40 साल उम्र हो गई ते इक मेरा दोस्त हुंदा सी केसर खां, 30 साल तों मैं सोचदा आ जिन्ने भी मुस्लिम भाईचारे दे लोक ने साडे पिंड दे ਉਹ ਚਾਹੁੰਦੇ ਸੀ ਕਿ ਸਾਨੂੰ ਇਬਾਦਤ ਕਰਨ ਨੂੰ ਮਸਜਿਦ ਇੱਥੇ ਹੋਵੇ, ਕਿਉਂਕਿ ਉਹਨਾਂ ਨੂੰ ਗੁਆਂਢੀ ਪਿੰਡ ਰੋਡੀ ਵੱਲ ਜਾਂ ਬੇਗੋਵਾਲ ਜਾਣਾ ਪੈਂਦਾ ਸੀ। ਤਾਂ ਮੈਂ ਜਦੋਂ ਆਪਣੇ ਪਰਿਵਾਰ ਨਾਲ ਇਹ ਗੱਲ ਸਾਂਝੀ ਕਰੀ ਤਕਰੀਬਨ 1 ਸਾਲ ਪਹਿਲਾਂ, ਤਾਂ ਸਾਰਾ ਮੇਰਾ ਪਰਿਵਾਰ ਬੜਾ ਖੁਸ਼ ਹੋਇਆ। ਚਾਚੇ ਤਾਏ ਕਹਿੰਦੇ ਵੀ ਬਹੁਤ ਵਧੀਆ ਸੋਚ ਹੈ, ਕਿਸੇ ਦੇ ਦਿਮਾਗ 'ਚ ਖਿਆਲ ਨਹੀਂ ਆ ਵੀ ਆਪਾਂ ਇਹ ਜਗ੍ਹਾ ਵੀ ਸਪੁਰਦਾਰੀ ਕਰੀਏ ਸਮੁੱਚੇ ਮੁਸਲਿਮ ਭਾਈਚਾਰੇ ਦੇ। ਪਰ ਉਸ ਤੋਂ ਬਾਅਦ ਹਾਲਾਤ ਐਸੇ ਬਣੇ ਵੀ ਲੋਕਡਾਊਨ ਕਰਕੇ ਸਾਡੀ ਮਨਸ਼ਾ ਸੀ ਕਿ ਇੱਕ ਪ੍ਰੋਗਰਾਮ ਕਰੀਏ ਤਕਰੀਬਨ 500-700 ਬੰਦੇ ਦੀ, 1000 ਬੰਦੇ ਦੀ ਗੈਦਰਿੰਗ ਕਰੀਏ, ਤਾਂ ਕਿਉਂਕਿ ਜਿਹੜੇ ਸਾਡੇ ਪਿੰਡ ਰਹਿਣ ਵਾਲੇ ਮੁਸਲਿਮ ਭਾਈਚਾਰੇ ਦੇ ਲੋਕ ਨੇ ਉਹ ਕੋਈ ਜ਼ਿਆਦਾ ਕਾਰੋਬਾਰੀ ਵੱਡੇ ਪੱਧਰ ਦੇ ਨਹੀਂ। ਇੱਕ ਬੰਦਾ ਗੌਰਮੈਂਟ ਜੌਬ ਕਰਦਾ ਅਤੇ ਬਾਕੀ ਤਕਰੀਬਨ 10 ਨੌਹਾਂ ਦੀ ਗ੍ਰਿਫਤ ਕਰਕੇ 2 ਵਕਤ ਦੀ ਰੋਟੀ ਦੇ ਮੁਹਤਾਜ ਨੇ, ਅਤੇ ਸਾਨੂੰ ਐਂ ਸੀ ਇੱਕ ਚੰਦਾ ਇਕੱਠਾ ਹੋ ਜਾਵੇ। ਪਰ ਫਿਰ ਹਾਲਾਤ ਐਸੇ ਬਣੇ ਕਿ ਕਰੋਨਾ ਕਰਕੇ ਸਰਕਾਰ ਨੇ ਲੋਕਡਾਊਨ ਪਰਮਿਸ਼ਨ ਨਹੀਂ ਮਿਲ ਰਹੀ ਇਕੱਠ ਕਰਨ ਦੀ, ਅਤੇ ਫਿਰ ਮੇਰੇ ਫੈਮਿਲੀ ਦੇ ਮੈਂਬਰ ਕਹਿੰਦੇ ਇੱਕ ਵਾਰ ਆਪਾਂ ਸਪੁਰਦਾਰੀ ਕਰੀਏ ਵੀ ਉਹ ਆਪਣੀ ਕਮੇਟੀ ਵਗੈਰਾ ਬਣਾ ਲੈਣਗੇ, ਉਸ ਤੋਂ ਬਾਅਦ ਜਿਵੇਂ ਵੀ ਹਾਲਾਤ ਠੀਕ ਹੋਏ ਤਾਂ ਅਸੀਂ ਇੱਕ ਪ੍ਰੋਗਰਾਮ ਰੱਖਾਂਗੇ ਤਕਰੀਬਨ। ਕਿਉਂਕਿ ਬਹੁਤ ਸਾਰੇ ਮੇਰੇ ਦੋਸਤ ਮਲੇਰਕੋਟਲੇ ਤੋਂ ਫੋਨ ਕਰਦੇ ਕਿ ਸਾਨੂੰ ਬੁਲਾਇਆ ਨਹੀਂ, ਅਸੀਂ ਤਾਂ ਜਸਟ ਇੱਕ 20-25 ਬੰਦੇ ਇਕੱਠੇ ਕਰਕੇ ਇੱਕ ਜਗ੍ਹਾ ਮੁਸਲਿਮ ਭਾਈਚਾਰੇ ਨੂੰ ਸਪੁਰਦਾਰੀ ਕਰਨੀ, ਫਿਰ ਵੀ 200 ਦੇ ਕਰੀਬ ਬੰਦੇ ਇਕੱਠੇ ਹੋ ਗਏ। ਅਤੇ ਬਾਕੀ ਰਹੀ ਗੱਲ, ਮੇਰਾ ਇੱਕ ਦੋਸਤ ਆ ਮੁਜ਼ੰਮਲ ਅਲੀ ਖਾਨ ਸ਼ੇਰਵਾਨੀ, ਮੇਰੀ ਫੈਮਿਲੀ 'ਚ 10-12 ਸਾਲ ਤੋਂ ਆਉਂਦਾ ਜਾਂਦਾ, ਅਤੇ ਉਸਨੇ ਮੈਨੂੰ ਕਿਹਾ ਵੀ ਤੇਰੇ ਪਰਿਵਾਰ ਦੇ ਮੈਂਬਰ ਮੈਂ ਇੰਨੇ ਖੁਸ਼ ਕਦੇ ਨਹੀਂ ਦੇਖੇ, ਕਿਉਂਕਿ ਖੁਸ਼ੀ ਦਾ ਕਾਰਨ ਇਹ ਹੈ ਕਿ ਆਪਾਂ ਪਰਮਾਤਮਾ ਨੇ ਆਪਾਂ ਨੂੰ ਮਾਣ ਬਖਸ਼ਿਆ ਇੰਨੇ ਕੁ ਕਾਬਲ ਆਪਾਂ ਨੂੰ ਬਣਾਇਆ ਕਿ ਉਹਦੇ ਘਰ ਲਈ ਆਪਾਂ ਕੁਛ ਨਾ ਕੁਛ ਕਰ ਸਕੀਏ। ਉਹਨੇ ਬਹੁਤ ਵੱਡਾ ਅਹਿਸਾਨ ਕਰਿਆ ਜੀ ਸਾਡੇ ਪਰਿਵਾਰ 'ਤੇ, ਇਹ ਸਾਡੀ ਇੱਕ ਬਹੁਤ ਸਾਨੂੰ ਖੁਸ਼ੀ ਮਹਿਸੂਸ ਹੋਈ। ਬਿਲਕੁਲ ਜੀ, ਜਿਵੇਂ ਲੋਕ ਪੂਰੇ ਪੰਜਾਬ 'ਚ ਰਹਿੰਦੇ ਨੇ, ਮਲੇਰਕੋਟਲੇ ਨੂੰ ਇੱਕ ਲੋਕ ਕਹਿੰਦੇ ਜੀ ਉੱਥੇ ਤਾਂ ਬਹੁਤ ਦੰਗੇ ਫਸਾਦ ਨੇ, ਪਰ ਮੈਂ ਪੜ੍ਹਿਆ ਮਲੇਰਕੋਟਲੇ 10ਵੀਂ ਮਲੇਰਕੋਟਲੇ ਗਰੀਬ ਸਾਹਿਬਜ਼ਾਦਾ ਸਕੂਲ 'ਚ, ਤਕਰੀਬਨ ਹੁਣ ਵੀ ਕੰਮਕਾਰ ਵੀ ਅਸੀਂ ਉੱਥੇ ਕਰਦੇ ਹਾਂ, ਸ਼ੋਪ ਆ ਸਾਡੀ ਕਲੱਬ ਚੌਂਕ, ਮੇਰੇ ਰਿਲੇਸ਼ਨ ਬਹੁਤ ਅੱਛੇ ਨੇ। ਕਿਉਂਕਿ ਆਪਣੇ ਤਾਂ ਮਲੇਰਕੋਟਲੇ ਦਾ ਇਹੋ ਜਿਹਾ ਕੋਈ ਹਾਲਾਤ ਹੈ ਹੀ ਨਹੀਂ, ਕੋਈ ਸਾਰੇ ਧਰਮ ਹਿੰਦੂ ਮੁਸਲਿਮ ਸਿੱਖ ਸਾਰੇ ਭਾਈਚਾਰਕ ਸਾਂਝ ਆ, ਅਤੇ ਪੁਰਾਣੀ ਉਸ ਸਾਂਝ ਨੂੰ ਆਪਾਂ ਕਾਇਮ ਵੀ ਕਰੀਏ ਜਿਵੇਂ ਨਵਾਬ ਸ਼ੇਰ ਮੁਹੰਮਦ ਖਾਨ ਨੇ ਹਾਦਾ ਨਾਰਾ ਮਾਰਿਆ ਸੀ ਛੋਟੇ ਸਾਹਿਬਜ਼ਾਦਿਆਂ ਲਈ। ਉਦੋਂ ਤੋਂ ਲੈ ਕੇ ਮਲੇਰਕੋਟਲੇ 'ਚ ਹਾਲਾਤ 1947 'ਚ ਵੀ ਜਿੱਥੇ ਪੂਰੇ ਆਪਾਂ ਹਿੰਦੁਸਤਾਨ 'ਚ ਕਹਿ ਸਕਦੇ ਮਾਹੌਲ ਖਰਾਬ ਹੋਇਆ, ਅਤੇ ਆਪਣੀ ਰਿਆਸਤ 'ਚ ਇਹੋ ਜਿਹਾ ਕੋਈ ਮਾਹੌਲ ਖਰਾਬ ਨਹੀਂ ਹੋਇਆ, ਸਾਰੇ ਲੋਕ ਭਾਈਚਾਰਕ ਏਕਤਾ ਨਾਲ ਰਹਿ ਰਹੇ ਨੇ।
ਪਿੰਡ ਦੇ ਸਾਬਕਾ ਪੰਚ ਗੁਰਵਿੰਦਰ ਸਿੰਘ ਅਤੇ ਰੋਸ਼ਨ ਖਾਨ ਨੇ ਕਿਹਾ ਕਿ ਇਹ ਬਹੁਤ ਵਧੀਆ ਫੈਸਲਾ ਹੈ ਕਿਉਂਕਿ ਪਿੰਡ 'ਚ ਕੋਈ ਮਸਜਿਦ ਨਹੀਂ ਆਈ ਹੈ ਜਿਸ ਕਾਰਨ ਮੁਸਲਿਮ ਭਾਈਚਾਰੇ ਦੇ ਲੋਕਾਂ ਨੂੰ ਨਮਾਜ਼ ਭੇਟ ਕਰਨ ਲਈ ਦੂਜੇ ਪਿੰਡ ਜਾਣਾ ਪਿਆ ਹੈ। ਮੀਆਂ ਦੀ ਜੋ ਸਾਡੀ ਪਹਿਲਾਂ ਪੰਚਾਇਤ ਹੁੰਦੀ ਸੀ ਜਦੋਂ ਇਹਨਾਂ ਨੇ ਡਿਮਾਂਡ ਦੀ ਵੀ ਸਾਨੂੰ ਕੋਈ ਮਸਜਿਦ ਵਾਸਤੇ ਜਗ੍ਹਾ ਦਿੱਤੀ ਜਾਵੇ ਅਤੇ ਸਾਡੇ ਕੋਲ ਪੰਚਾਇਤ ਉਸ ਟਾਈਮ ਤੋਂ ਵੀ ਹੁਣ ਵੀ ਪੰਚਾਇਤ ਕੋਲ ਕੋਈ ਜਗ੍ਹਾ ਦੇਣ ਵਾਸਤੇ ਹੈ ਨਹੀਂ ਤੀ ਤਾਂ ਅਸੀਂ ਉਪਰਾਲਾ ਤਾਂ ਕਰਦੇ ਰਹੇ। ਅਨਵਰ ਖਾਨ ਨਿੱਟੂ ਰੋਸ਼ਨ ਖਾਨ ਸਾਡੇ ਨਾਲ ਕਸਮ 'ਚ ਰਹੇ ਵੀ ਸਾਨੂੰ ਕੋਈ ਜਗ੍ਹਾ ਦੇਵੋ ਪਿੰਡ 'ਚ ਤਾਂ ਇਹ ਪਰਿਵਾਰ ਨੇ ਆਪਦੇ ਆਪ ਇਹਨਾਂ ਦੇ ਮਨ ਦੇ ਵਿੱਚੋਂ ਜਾਗੀ ਜ਼ਮੀਰ ਵੀ ਅਸੀਂ ਮਸਜਿਦ ਵਾਸਤੇ ਜਗ੍ਹਾ ਦਾਨ ਦੇਣੀ ਹੈ। ਇਹਨਾਂ ਨੇ ਇਹ ਪਰਿਵਾਰ ਨੇ ਪਹਿਲਾਂ ਵੀ ਸਾਡੇ ਰਵਿਦਾਸ ਜੀ ਭਾਈਚਾਰੇ ਧਰਮਸ਼ਾਲਾ ਵਾਸਤੇ ਜਗ੍ਹਾ ਦਾਨ ਦਿੱਤੀ ਸੀ। ਹੁਣ ਇਹਨਾਂ ਨੇ ਪਿੰਡ ਦੇ ਵਿੱਚ ਗੱਭੇ 6-8 ਜਗ੍ਹਾ ਲਗਭਗ ਤਾਂ ਇਹਨਾਂ ਨੇ ਮਸਜਿਦ ਵਾਸਤੇ ਮੁਸਲਮਾਨ ਭਾਈਚਾਰੇ ਨੂੰ ਨਵਾਜ ਅਦਾ ਕਰਨ ਵਾਸਤੇ ਮਸਜਿਦ ਵਾਸਤੇ ਜਗ੍ਹਾ ਦਾਨ ਦਿੱਤੀ ਹੈ ਜੀ। ਹਾਂ ਜੀ ਹਾਂ, ਸਾਡਾ ਮੈਨੂੰ ਸਿੱਖ ਭਾਈਚਾਰਾ ਅਤੇ ਮੁਸਲਮਾਨ ਭਾਈਚਾਰਾ ਸਾਂ ਸਾਡੀ ਕੈਮਰ ਹੋਊਗੀ ਗੱਲ ਨਾਲ ਅਤੇ ਜਦੋਂ ਵੀ ਸਾਨੂੰ ਕਿਸੇ ਰੋਡ ਦੇ ਅੱਡ ਨਾਲ ਭਾਈਚਾਰਾ ਹੱਟਣਾ ਖੜਦਾ ਹੈ। ਮੈਂ ਜੀ ਆਪਣੇ ਜਗਮੇਲ ਸਿੰਘ ਦੇ ਪਰਿਵਾਰ ਦਾ ਬਹੁਤ ਦਿਲੋਂ ਧੰਨਵਾਦ ਕਰਦਾ, ਬਾਕੀ ਸਾਡਾ ਮੁਸਲਿਮ ਭਾਈਚਾਰਾ ਸਾਰਾ ਦਿਲੋਂ ਬਹੁਤ ਧੰਨਵਾਦੀ ਆ ਕਿਉਂਕਿ ਇਹ ਪਰਿਵਾਰ ਨਾਲ ਸਾਡੇ ਰਿਲੇਸ਼ਨ ਬਹੁਤ ਪੁਰਾਣੇ ਸਮਿਆਂ ਤੋਂ ਹੀ ਨੇ ਜੀ। ਮੇਰਾ ਬੇਟਾ ਸੀਗਾ ਉਹ ਐਕਸਪਾਇਰ ਹੋ ਗਿਆ, ਉਹਦੇ ਜਗਮੇਲ ਸਿੰਘ ਦਾ ਕਲਾਸ ਫੈਲੋ ਸੀਗਾ, ਇਹਦਾ ਜਗਮੇਲ ਸਿੰਘ ਦਾ ਚਾਚਾ ਸੀ ਉਹ ਮੇਰਾ ਕਲਾਸ ਫੈਲੋ ਸੀ। ਇਸ ਤਰ੍ਹਾਂ ਸਾਡੀ ਜਾਣੀ ਦੀ ਬਹੁਤ ਪਰਿਵਾਰਕ ਸਾਂਝ ਹੈ ਇਹਨਾਂ ਨਾਲ, ਇਹ ਪਰਿਵਾਰ ਨਾਲ, ਉਹਦੇ ਕਰਕੇ ਇਹਨਾਂ ਨੇ ਸਾਡਾ ਜਾਣੀ ਦੀ ਇੱਥੇ ਇਹ ਸਾਨੂੰ ਐਂ ਜੀ ਹੋ ਗਏ ਹੋਣਗੇ 15-18 ਸਾਲ ਹੋ ਗਏ ਕਿਉਂਕਿ ਜੋ ਵੀ ਬਾਹਰੋਂ ਜਮਾਤ ਆਉਂਦੀ ਸੀ ਮੇਰੇ ਘਰ ਇੱਕ ਮੈਂ ਕਮਰਾ ਸਪੈਸ਼ਲ ਜਮਾਤ ਵਾਸਤੇ ਹੀ ਬਣਾ ਕੇ ਰੱਖਿਆ ਸੀਗਾ ਜੀ। ਉਹ ਆ ਕੇ ਜੀ ਮੇਰੇ ਘਰ ਹੀ ਜਮਾਤ ਨਮਾਜ਼ ਅਦਾ ਕਰਦੇ ਸੀ ਮਗਰਬ ਦੀ ਅਤੇ ਈਸ਼ਾ ਦੀ। ਨਹੀਂ ਜੀ ਉਹ ਵੀ ਫੰਡ ਮੈਂ ਅੱਜ ਮਲੇਰ ਕੋਲ ਗਿਆ ਸੀਗਾ ਜੀ, ਮਲੇਰ ਕੋਲ ਇੱਕ ਦੋ ਬੰਦਿਆਂ ਨੂੰ ਮਿਲਿਆ ਜੀ, ਉਹ ਕਹਿੰਦੇ ਕੋਈ ਤੁਹਾਨੂੰ ਟੈਨਸ਼ਨ ਕਰਨ ਦੀ ਲੋੜ ਨਹੀਂ, ਕਹਿੰਦੇ ਆਪੀ ਅੱਲਾ ਨੇ ਉਹ ਦੇ ਦੇਣੀ ਆ ਬਸ। ਅਸੀਂ ਵੀਰ ਜੀ ਤਰਾਵੀਆਂ ਮੈਂ ਰੋਡੀ ਵਾਲ ਪੜ੍ਹ ਕੇ ਆਉਂਦਾ ਰਿਹਾ, ਇੱਥੇ ਮੁਸਲਮਾਨ ਸਾਡੇ ਜੀ 8-9 ਘਰ ਹੈ। ਜਗਮੇਲ ਸਿੰਘ ਅਤੇ ਉਹਨਾਂ ਦਾ ਪਰਿਵਾਰ ਪਹਿਲਾਂ ਵੀ ਪਿੰਡ ਦੇ ਰਵਿਦਾਸ ਭਾਈਚਾਰੇ ਲਈ ਧਰਮਸ਼ਾਲਾ ਬਣਾਉਣ ਵਾਸਤੇ ਜ਼ਮੀਨ ਦਾਨ ਕਰ ਚੁੱਕਾ ਹੈ। ਮਨੁੱਖੀ ਏਕਤਾ ਅਤੇ ਪਿਆਰ ਦੀ ਇਹ ਮਿਸਾਲ ਉਹਨਾਂ ਲੋਕਾਂ ਦੇ ਇਰਾਦਿਆਂ ਤੇ ਕਰਾਰੀ ਸੱਟ ਮਾਰਦੀ ਹੈ ਜੋ ਧਰਮ ਦੇ ਨਾਂ ਤੇ ਹਮੇਸ਼ਾ ਲੜਵਾਉਣ ਬਾਰੇ ਸੋਚਦੇ ਰਹਿੰਦੇ ਨੇ। ਬਿਊਰੋ ਰਿਪੋਰਟ, ਸਪੋਕਸਮੈਨ ਟੀਵੀ।